ਪੰਜਾਬ ਦੀ ਹਰ ਖਬਰ ਤੇ ਅਪਡੇਟ ਰਹਿਣ ਦੇ ਲਈ ਰੇਡੀਓ ਪੰਜਾਬ ਟੂਡ ਦਾ ਯੂਟਿਊਬ ਚੈਨਲ ਸਬਸਕ੍ਰਾਈਬ ਕਰੋ। ਪੰਜਾਬ ਸਰਕਾਰ ਦੇ ਹੁਕਮਾਂ ਤੇ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਤਹਿਤ ਬਰਨਾਲਾ ਪੁਲਿਸ ਵੱਲੋਂ ਥਾਂ ਥਾਂ ਤੇ ਨਾਕੇ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਦੋ ਅਲੱਗ ਅਲੱਗ ਥਾਵਾਂ ਤੇ ਲਾਏ ਨਾਕੇ ਦੀ ਗਸ਼ਤ ਦੌਰਾਨ ਬਰਨਾਲਾ ਪੁਲਿਸ ਨੇ ਦੋ ਗੱਡੀਆਂ ਵਿੱਚੋਂ 38 ਪੇਟੀਆਂ ਨਜਾਇਜ਼ ਸ਼ਰਾਬ ਬਰਾਮਦ ਕੀਤੀ ਹੈ। ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਜਾਂਚ ਅਧਿਕਾਰੀ ਹਰਜਿੰਦਰ ਸਿੰਘ ਨੇ ਦੱਸਿਆ ਕਿ ਇੱਕ ਗੱਡੀ ਵਿੱਚੋਂ 30 ਪੇਟੀਆਂ ਹਰਿਆਣਾ ਮਾਰਕਾ ਦੇਸੀ ਸ਼ਰਾਬ ਅਤੇ ਦੂਜੀ ਵਿੱਚੋਂ 8 ਪੇਟੀਆਂ ਅੰਗਰੇਜ਼ੀ ਸ਼ਰਾਬ ਸਮੇਤ 4 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਤੋਂ ਡੂੰਘਾਈ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਕਿ ਉਹ ਇਹ ਨਜਾਇਜ਼ ਸ਼ਰਾਬ ਕਿੱਥੇ ਦੇਣ ਜਾ ਰਹੇ ਸੀ। ਅਸੀਂ ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ, SSP ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਨਾਕੇ ਲੱਗ ਰਹੇ ਹਾਂ। ਜ਼ਿਲ੍ਹੇ ਦੇ ਵਿੱਚ ਨਸ਼ਾ ਛਡਾਊ ਮੁਹਿੰਮ ਚੱਲ ਰਹੀ ਆ, ਉਸ ਦੇ ਮੁਤਾਬਕ ਅਸੀਂ ਦੋ ਥਾਵਾਂ ਤੋਂ ਵੱਖ ਵੱਖ ਮਾਮਲੇ ਦਰਜ ਕੀਤੇ ਹੋਏ, ਇੱਕ ਥਾਣੇ ਧਨੌਲੇ ਵਿੱਚ ਅਤੇ ਇੱਕ ਸਿਟੀ ਬਰਨਾਲਾ ਵਿੱਚ। ਇੱਕ ਗੱਡੀ ਸੈਂਟਰੋ ਕਾਰ ਬਰਨਾਲਾ ਸਿਟੀ ਦੇ ਵਿੱਚ ਪਰਚਾ ਦਰਜ ਆ, ਜਿਹਦੇ ਵਿੱਚ 30 ਪੇਟੀਆਂ ਸ਼ਰਾਬ ਮਿਲੀ ਆ। ਇੱਕ ਸਵਿਫਟ ਕਾਰ ਹੈ ਜਿਹਦੇ ਵਿੱਚ ਦੋ ਬੰਦੇ ਧਨੌਲਾ ਥਾਣੇ ਵਿੱਚ ਪਰਚਾ ਦਰਜ ਆ। ਇੱਕ ਉਹਨਾਂ ਦੇ ਨਾਲ ਦਾ ਤੀਜਾ ਸਾਥੀ ਆ ਦਲਜੀਤ ਦੱਲੀ, ਉਹ ਫਰਾਰ ਆ ਜੀ, ਜਿਹੜਾ ਇਹਨਾਂ ਦਾ ਮਾਸਟਰ ਮਾਇੰਡ ਆ। ਅਤੇ ਇਸ ਤੋਂ ਬਾਅਦ ਅੱਗੇ ਫਰਦਰ ਕਾਰਵਾਈ ਚੱਲਦੀ ਹੋਈ ਆ। ਇੱਕ ਦੇ ਵਿੱਚ ਉਹਦੇ ਵਿੱਚ ਤਾਂ ਹੈਗੀਆਂ ਨੇ 8 ਪੇਟੀਆਂ ਅੰਗਰੇਜ਼ੀ ਸ਼ਰਾਬ ਆ ਜਿਹੜੀ ਸਵਿਫਟ ਕਾਰ ਦੇ ਵਿੱਚੋਂ ਧਨੌਲੇ ਵਾਲੇ ਪਰਚੇ ਵਿੱਚ, ਜਿਹੜੀ ਕਤਵਾਲੀ ਵਾਲਾ ਪਰਚਾ ਇਹਦੇ ਵਿੱਚ 30 ਪੇਟੀਆਂ ਹੈਗੀ ਆ ਦੇਸੀ ਮਾਰਕਾ ਹਰਿਆਣਾ ਦਾ। ਕਿੰਨੇ ਬੰਦੇ ਗ੍ਰਿਫਤਾਰ? 4 ਬੰਦੇ ਗ੍ਰਿਫਤਾਰ ਕੀਤੇ ਹੋਏ ਨੇ, ਦੋ ਬੰਦੇ ਅਲੱਗ ਅਲੱਗ ਮਾਮਲਿਆਂ ਵਿੱਚ ਨੇ। 61 ਦੇ ਤਹਿਤ ਹੀ ਮੁਕਦਮੇ ਦਰਜ ਨੇ ਦੋਨਾਂ ਥਾਣਿਆਂ ਦੇ ਵਿੱਚ। ਅਸੀਂ ਮਤਲਬ ਇਹਨਾਂ ਦੇ ਨਾਲ ਚੱਲਦੀ ਰਹਿੰਦੀ ਹੈ ਗੱਡੀਆਂ ਦੀ ਚੈਕਿੰਗ ਵਗੈਰਾ, ਜਾਂ ਜੋ ਨਾਕੇ ਲਾਉਂਦੇ ਹਾਂ, ਜਾਂ ਸਾਡੇ ਕੋਲ ਫਰਦਰ ਆਪਣੇ ਕੋਲ ਖੁਫੀਆ ਤੌਰ 'ਤੇ ਮੁਖਬਰੀ ਜਾਂ ਇਨਫੋਰਮੇਸ਼ਨ ਵੀ ਆਉਂਦੀ ਰਹਿੰਦੀ ਹੈ ਇਸ ਮੈਟਰ ਦੇ ਵਿੱਚ। ਅਗਲੀ ਕਾਰਵਾਈ ਹੁਣ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕਰਨ ਲਈ ਚੱਲੇ ਹਾਂ। ਕੋਰਟ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਹਰ ਹਾਲ ਅਗਲੀ ਕਾਰਵਾਈ, ਜਿਹੜੇ ਹੋਰ ਵੀ ਇਹਨਾਂ ਦੇ ਨਾਲ ਸੰਬੰਧਿਤ ਬੰਦੇ ਹੋਏ ਉਹਨਾਂ 'ਤੇ ਕਾਰਵਾਈ ਸ਼ੁਰੂ ਕਰਾਂਗੇ। ਬਰਨਾਲਾ ਤੋਂ ਕਮਲਜੀਤ ਸੰਧੂ ਦੀ ਰਿਪੋਰਟ।